بسم الله الرحمن الرحيم الرحمن जी डॉक्टर साहब, मेरी आपसे बात हुई थी कोई 3 महीने पहले। आपसे मेरी बात हुई थी 3 माह पहले। हाँ, लेकिन 2 महीने पहले मैं आपसे मिला था। आप इधर आए थे? हाँ, इधर भी आया था। हाँ जी, हाँ तो जी। मुझे कोई तकरीबन 4 साल से ना नींद का, मैंने बताया था आपको, मसला था। मैं सो नहीं सकता था मशीन के बगैर। हाँ जी, आपको वो बाईपैप मशीन रात को लगानी हाँ, पड़ती थी लगानी सोने पड़ती के थी, लिए। हाँ। जी, स्लीप लेकिन एपनिया वो था। उसके बगैर मैं बिल्कुल नहीं सो सकता था। ठीक है। तो मेरी आपसे जब मुलाकात हुई तो मैंने आपको बताया। लेकिन आपने मुझे ये नहीं बोला कि बांधो मैं कि डॉक्टर साहब की मसला है। ਤੁਸੀਂ ਮੈਨੂੰ ਕਿਹਾ ਸੀ ਕਿ ਇਹ ਵੈਸੇ ਵੀ ਕਾਫੀ ਲੋਕਾਂ ਨੂੰ ਪ੍ਰੋਬਲਮ ਹੈ ਤੇ ਲੇਕਿਨ ਇਹ ਜਿਹੜਾ ਨਾ, ਇਹ ਨਹੀਂ ਤੁਸੀਂ ਮੈਨੂੰ ਕਿਹਾ ਛੱਡ ਦੇ ਆਲਾ। ਮੈਂ ਉੱਥੇ ਜੀਪੀ ਨੂੰ ਗੱਲ ਕੀਤੀ ਸੀ। हम्म, ਉਹ ਮੈਨੂੰ ਕਹਿੰਦੇ ਸੀ ਕਿ ਪਰ ਲਾਈਫ ਐਸੇ ਤੁਹਾਨੂੰ ਯੂਜ਼ ਕਰਨੀ ਪਏਗੀ, हम्म, ਉੱਥੇ ਸੀ ਕਲੀਨਿਕ ਤੋਂ ਰੈਗੂਲਰਲੀ ਤੁਹਾਨੂੰ ਉੱਥੇ ਜਾਣਾ ਪਏਗਾ, ਲੇਕਿਨ ਇਹਦਾ ਕੋਈ ਹੱਲ ਨਹੀਂ, ਤੂੰ ਛੱਡ ਨਹੀਂ हम्म, ਸਕਦਾ। ਠੀਕ हम्म, ਹੈ। ਲੇਕਿਨ ਮੈਂ ਜੀ ਤੁਹਾਨੂੰ ਦੱਸਿਆ ਡਾਕਟਰ ਸਾਹਿਬ, ਇਹ ਮੇਰਾ ਮਸਲਾ ਹੈ। ਤੇ ਮੇਰੀ ਸਿਸਟਰ ਵੀ ਕਹਿ ਰਹੀ ਸੀ ਡਾਕਟਰ ਸਾਹਿਬ ਨੂੰ ਦੱਸਣਾ, ਮੈਂ ਦੱਸਿਆ ਤੇ ਤੁਸੀਂ ਨਹੀਂ ਮੈਨੂੰ ਕਿਹਾ ਕਿ ਇਹ ਤੇਰੀ ਛੁੱਟ ਜਾਏਗੀ ਜਾਂ ਇਹ ਤੂੰ ਨਹੀਂ ਲਾਣੀ। ਤੁਸੀਂ ਕਿਹਾ ਬਸ ਠੀਕ ਹੈ, ਦੁਆ ਕਰਾਂ। हम्म, ਤੇ ਡਾਕਟਰ ਸਾਹਿਬ, ਮੈਂ ਜਦੋਂ ਉਸ ਤੋਂ ਪਹਿਲੇ ਵੀ ਮੈਂ ਰਾਤ ਨੂੰ ਯੂਜ਼ ਕੀਤਾ ਕਰਕੇ, ਮੈਂ हम्म। ਕਿਹਾ ਐਵਰੀ ਸਿੰਗਲ ਡੇ ਮੈਂ, ਯਾਨੀ ਕਿ ਅਗਰ ਬਿਜਲੀ ਚਲੀ ਗਈ ਜਾਂ ਕੋਈ ਮਸਲਾ ਹੋ ਗਿਆ ਨਾ, ਮੈਂ ਨਹੀਂ ਸੋ ਸਕਦਾ ਉਹਨੂੰ ਲਗਾਉਣ ਤੋਂ ਬਗੈਰ। ਲੇਕਿਨ ਜਦੋਂ ਮੈਂ ਘਰ, इंग्लैंड में बिजली जाती है? ਨਹੀਂ ਜਿਹਦੇ ਪਾਕਿਸਤਾਨ अरे ਆਇਆ, पाकिस्तान। ਪਾਕਿਸਤਾਨ ਆਇਆ, ਹਾਂਜੀ। ठीक है, आप ही आदत पा ਹਾਂਜੀ देते हैं ਹਾਂਜੀ, बंदे ਲੇਕਿन ਉੱਥੇ अगर क्योंकि एयर टाइट, अगर जरा सा भी हवा बाहर निकलती फिर मैं नहीं सो सकता। को। कमजोर मुल्क ने। ਹਾਂ, ਅੱਛਾ। ਤੇ ਡਾਕਟਰ ਸਾਹਿਬ, साडे ते ਮੈਂ बिजली ਜਦੋਂ छड़ के बाहर चली गई, असं बंदा जिंदा ਤੇ रखा। ਤੁਹਾਨੂੰ ਦੱਸਿਆ, ਲੇਕਿਨ ਤੁਸੀਂ ਮੈਨੂੰ ਇਹ ਨਹੀਂ ਕਿਹਾ ਤੇਰੀ ਛੁੱਟ ਜਾਏਗੀ ਜਾਂ ਤੂੰ ਇਹ, ਤੁਸੀਂ ਕਿਹਾ ਬਸ ਠੀਕ ਹੈ ਜੀ। ਲੇਕਿਨ ਮੈਂ ਜਦੋਂ ਉੱਠ ਕੇ ਤੁਹਾਡੇ ਕੋਲ ਗਿਆ ਨਾ, ਤੇ ਮੈਨੂੰ ਫੀਲ ਹੋ ਰਿਹਾ ਸੀ ਕਿ ਯਾਰ ਉੱਥੇ ਹੀ ਤੁਹਾਡੇ ਨਾਲ ਗੱਲ ਕਰਕੇ ਕਿ ਬਸ ਹੁਣ ਤੋਂ ਇਹਨੂੰ ਫਰਕ ਕਰਦੇ ਹੁੰਦੀ ਤੁਹਾਨੂੰ ਜ਼ਰੂਰਤ ਹੈ। ਪਰ अच्छा। ਮੈਂ ਘਰ ਗਿਆ हम्म, ਤੇ ਮੈਂ 4 ਸਾਲ ਤੋਂ ਬਾਅਦ ਮੇਰੀ ਜ਼ਰੂਰਤ ਹੀ ਨਹੀਂ ਪਈ ਕਿ ਮੈਂ ਉਹ ਮਸ਼ੀਨ ਨੂੰ ਯੂਜ਼ ਕਰਾਂ। ਔਰ ਪਿਛਲੇ 2 ਸਾਲ 2 ਮਹੀਨੇ ਪਹਿਲੇ ਵਾਪਸ ਯੂਕੇ ਚਲਾ ਗਿਆ ਤੇ ਹੁਣ ਮੈਂ ਆਇਆ 3 ਦਿਨ ਪਹਿਲੇ। ਉੱਥੇ ਮੈਂ ਯੂਜ਼ ਨਹੀਂ ਕੀਤੀ ਬਿਲਕੁਲ। इंग्लैंड चले गए? ਹਾਂਜੀ, ਮੈਂ ਚਲਾ ਗਿਆ उसे ਸੀ 2 ਮਹੀਨੇ, इंग्लैंड तो वापस आए तो 2 दो ਮਹੀਨੇ ਬਾਅਦ। महीने उत्थे भी इस्तेमाल ਨਹੀਂ, नहीं किए? ਬਿਲਕੁਲ ਨਹੀਂ ਕੀਤਾ। अच्छा जी। ਠੀਕ ਹੈ। ਹੁਣ ਮੈਨੂੰ ਪਤਾ ਹੀ ਨਹੀਂ ਕਿ ਕਦੇ ਮੈਂ ਜ਼ਿੰਦਗੀ 'ਚ ਕਦੇ ਯੂਜ਼ ਕੀਤੀ ਸੀ ਕਿ ਨਹੀਂ ਸੀ ਕੀਤੀ। माशाल्लाह। अच्छा, नींद ਤੇ भी आ रही है? ਨੀਂਦ ਫਸਟ ਕਲਾਸ, ਬਿਲਕੁਲ ਨਾਰਮਲ। माशाल्लाह। ਤੇ अल्लाह ਉਹ ਤੁਹਾਡਾ ਵਿਆਹ ਕਰਾਏ। ਤੇ ਜਦੋਂ ਮੈਂ ਤੁਸੀਂ ਇੱਥੇ ਕਹਿੰਦੇ ਸੋ ਨਾ ਦੂਸਰਾ ਤੁਹਾਡਾ ਮਸਲਾ ਸੀ ਕਿ ਮੇਰੀ ਸ਼ਾਦੀ, ਮੇਰੇ ਕੋਲ ਤੇ ਸ਼ਾਦੀ ਦੀ ਗੱਲ ਕੀਤੀ ਸੀ। ਨਹੀਂ ਨਹੀਂ ਸਰ, ਇਹ ਵਾਲੀ ਗੱਲ ਕੀਤੀ ਸੀ ਆਪਣਾ ਡਾਕਟਰ ਸਾਹਿਬ, ਨੀਂਦ ਵਾਲੀ। ਮਸ਼ੀਨ ਦੀ ਗੱਲ ਹਾਂਜੀ, ਕੀਤੀ। ਲੇਕਿਨ ਇੱਥੇ ਵੀ ਮੈਂ ਉਹਨੂੰ ਛੁਪਾ ਕੇ ਰੱਖਦਾ ਸੀ। ਘਰ ਤੋਂ ਕੋਈ ਆਂਦਾ ਸੀ, ਪੁੱਛਣ ਲੱਗ ਮੈਨੂੰ ਪੈਂਦਾ ਵੀ ਸੀ ਕੀ ਯਾਦ ਮਸਲਾ ਪੈਂਦਾ ਹੈ। ਕਿ ਤੁਸੀਂ ਮੇਰੇ ਨਾਲ ਬੱਚਿਆਂ ਦੀ ਮਸ਼ੀਨ ਦੀ ਗੱਲ ਨਹੀਂ ਕਿ ਮੇਰੇ ਕੋਲ नहीं ਹੈਗੀ ਤੇ मैं ਹਾਂ नहीं सर, नहीं गलत, मुझे क्यों गलत याद है ताकि ये ब्याह का नहीं मसला ਸੀ। नहीं नहीं। अच्छा, तो वो शादी है अल्हम्दुलिल्लाह। नहीं सी गल, कोई हुई नहीं शादी दी। मेरी क्यों गलत, मैंने मेरी ऐसी याददाश्त नहीं, मैं भूल जाना गल करके ये की थी। मैं फिर से लाई जा रहा है। शादी हुई भी आपके बच्चे हैं? जी हाँ जी। तो आपने और शादी नहीं करी डॉक्टर साहब, वो ਤੁਹਾਨੂੰ ਪਤਾ है? ਤੇ ਉਹ ਡਾਕਟਰ ਸਾਹਿਬ, ਉਹ ਅਲਹਮਦੁਲਿल्लाह ਮੈਂ ਬਿਲਕੁਲ ਠੀਕ। वो ਤੁਸੀਂ ਬਿਲਕੁਲ ਠੀਕ ਹੋ? ਹਾਂ ਜੀ, ਤੇ ਮੇਰਾ ਐਕਸਪੀਰੀਅੰਸ ਹੈ ਕਿ ਮੈਂ, ਪਤਾ ਹੀ ਨਹੀਂ ਮੈਨੂੰ ਕਿ ਮੈਂ ਕਦੇ ਮੈਨੂੰ ਉਹਦੀ ਜ਼ਰੂਰਤ ਹੈ। ਔਰ ਇਹ ਵੀ ਇੱਕ ਦਫਾ, ਇੱਕ मशीन ਦਿਨ साह वाली मशीन की? ਸਾਹ ਵਾਲੀ ਮਸ਼ੀਨ। ਹਾਂਜੀ। ਉਹ ਡਾਕਟਰ ਸਾਹਿਬ ਸਿੰਸ ਹੁਣ ਤੱਕ ਜਿਹੜਾ ਨਾ, नहीं, ਮੈਨੂੰ ਇਹ ਯਾਦ ਪੈਂਦਾ ਹੈ ਸ਼ਾਇਦ ਮੈਂ ਆਪਕੋ ਮਿਕਸ ਕਰ ਰਹਾ ਹੂੰ ਕਿ ਮੈਨੂੰ ਤਾਂ ਲੱਗਦਾ ਕਿ ਤੁਸੀਂ ਪਰੇਸ਼ਾਨ ਹੋ ਕਿ ਇੱਥੇ ਮੇਰੇ ਕੋਲ ਬੀਵੀ ਇੱਕ ਹੈ ਇੰਨੇ ਸਾਲਾਂ ਤੋਂ, ਉਰੇ ਕਿੰਨੇ ਸਾਲਾਂ ਤੋਂ, ਲੇਕਿਨ ਉਹ ਨਾ ਮੇਰੇ ਨਾਲ ਇੰਗਲੈਂਡ ਜਾਂਦੀ ਹੈ ਔਰ ਉਹ ਜਿਹੜੇ ਬੱਚੇ ਨੇ ਉਹ ਵੀ ਇੱਥੇ ਹੀ ਰਹਿੰਦੇ ਨੇ। ਉਹ ਮੇਰੀ ਖਾਲਾ ਦੀ ਬੇਟੀ ਹੈ। ਉਹ ਤੁਹਾਡੇ ਖਾਲਾ ਦੀ ਬੇਟੀ ਹਾਂਜੀ ਔਰ ਹਾਂਜੀ। ਬੱਚੇ ਵੀ ਹੈ ਨਾ ਉਹਨਾਂ जी ਦੇ? हाँ जी, मेरी बेटी। ਇੱਕ ਬੇਟੀ? हाँ, 2 बेटी हैं। ਦੋ ਬੇਟੀਆਂ ਨੇ, हाँ जी। ਮਾਸ਼ਾਅੱਲਾ। ਔਰ ਹੁਣ ਤੁਸੀਂ ਉੱਥੇ ਇਕੱਲੇ ਰਹਿ ਰਹਿ ਕੇ ਤੰਗ ਆ ਗਏ ਹੋ। जी ਉਹ ਜਿਹੜੇ ਇੱਥੇ ਵਾਲੇ ਬਾਜੀ ਨੇ ਉਹਨਾਂ ਨੇ ਤੁਹਾਨੂੰ ਕਿਹਾ ਕਿ ਸਾਡੇ ਵੱਲੋਂ ਖੇ ਖਾ ਜਾਂ ਨਾ ਖਾ, हाँ जी, सेम बस गल यही क्या? है। तो दसो मैं यार वो मुझे मेरी कंफ्यूज कर रहे हो तुम। सिस्टर, हैं? मेरी ये खाला दी का बेटा है। हाँ जी। मेरी बट्टे सट्टे दी शादी शादी मेरी सिस्टर दी एक मेरी ते छोटी। बट्टे ਜਿਹੜੇ सट ਦਿੰਦੇ ਹੋ। हाँ जी। हालांकि मेरी भी बट्टे सटा तो नहीं है, लेकिन ਅਸੀਂ ਦੋਵੇਂ आपस में, हमारी मेरी सिस्टर उधर है और उनकी सिस्टर मेरे साथ है। शादी, मेरी सिस्टर की शादी के 5 साल बाद मेरी शादी हो रही है। अच्छा। कोई उसना नहीं है, लेकिन अल्लाह का लाख लाख शुक्र है कि आज तक तो 30 साल उनकी शादी को हो गए या 25 मेरी शादी को हो गए हैं। तो ऐसा कोई मसला तो नहीं है। ਅਸੀਂ ना बट्टा बनाया ना सट्टा बनाया। ठीक है, आखिर इंसान है तो पत्थर तो ना बने। ठीक, ना ਅਸੀਂ ਵੱਟੇ ਉਧਰ ਸੁੱਟੇ ਨੇ ਨਾ ਉਹਨਾਂ ਨੇ ਸਾਡੇ ਵੱਲ ਵੱਟੇ ਸੁੱਟੇ। ਠੀਕ है। डॉक्टर साहब, मैं तो बहुत ही पोलाइट जिहा बंदा, मैं तो कुछ भी नहीं ऐसा। मेरे को आज तक जालिम आया ही कोई नहीं।
हर बंदे ने यही दसिया कि बहुत मेरा मजलूम है, कोई कसूर ਉਹਦਾ ਕੋਈ ਕਸੂਰ ਸਹੀ। ਨਹੀਂ ਹੈਗਾ, ਸਾਰਾ ਕਸੂਰ ਬੁੱਲੇ ਦਾ ਹੀ ਹੈ। ਜਿੰਨੇ ਆਏ ਨੇ ਉਹਨਾਂ ਨੇ ਇਹੀ ਦੱਸਿਆ। ਮੈਂ ਬਹੁਤ ਬਹੁਤ ਹੀ ਡਾਕਟਰ ਸਾਹਿਬ ਬਸ ਮੇਰੇ ਨਾਲ ਹੀ ਜ਼ੁਲਮ ਹੋਇਆ। ਬੰਦੇ ਆਏ ਨੇ, ਬੁੱਢੀਆਂ ਆਈਆਂ ਨੇ, ਮੈਨੂੰ ਕਿਸੇ ਬੰਦੇ ਨੇ, ਇੱਕ ਬੰਦਾ ਆਇਆ ਸਿਰ, ਉਹਨੇ ਕਿਹਾ ਡਾਕਟਰ ਸਾਹਿਬ ਮੈਂ ਆਪਣੇ ਜਾਨ ਤੇ ਬਹੁਤ ਜ਼ੁਲਮ, ਜੀ डॉक्टर साहब मैं ਇੱਕ वाकई ਬੀਬੀ बड़ा ਆਈ ਹੈ मजलूम ਤੇ हूँ सही गल ਇਹਦੀ ਤੇ ਖੈਰ ਸ਼ਕਲ ਤੋਂ ਹੀ ਲੱਗਦਾ ਬਹੁਤ ਮਜ਼ਲੂਮ ਹੋਇਆ। ਤੂੰ ਤੇ ਹੁਣ ਵੀ ਡਰਦਾ ਨਹੀਂ ਬੋਲਦਾ ਪਿਆ। ਜਿਹੜਾ ਮੈਂ ਤੈਨੂੰ ਕਹੀ ਜਾ ਰਿਹਾ ਕਿ ਯਾਰ ਤੂੰ ਤੇ ਦੂਜੀ ਮਸ਼ੀਨ ਦੀ ਗੱਲ ਕੀਤੀ ਸੀ, ਇਹ ਕਿਹੜੀ ਮਸ਼ੀਨ ਦੀ ਕਹੀ ਜਾ, ਪਹਿਲੀ ਮਤਲਬ ਦੂਜੀ ਅਜੇ ਤੂੰ ਫੜੀ ਨਹੀਂ ਤੇ ਪਹਿਲੀ ਤੂੰ ਛੱਡ ਵੀ ਦਿੱਤੀ ਹੈ, ਤੇ ਇੱਕ ਮਸ਼ੀਨ ਤੂੰ ਲਾ ਦਿੱਤੀ ਹੈ ਤੇ जी ਨੀਂਦਰ ਆਉਣ डॉक्टर ਲੱਗ साहब ਪਈ हाँ ਹੈ, जी ਤੇ ਫਿਰ ਦੂਜੀ ਤੂੰ ਮਸ਼ੀਨ ਉਹ ਜਿਹੀ ਜਾਣਾ ਚਾਹੁੰਦਾ ਜਿਹੜੀ ਨੀਂਦਰਾਂ ਉਡਾ ਦਿੰਦੀ ਹੈ। डॉक्टर साहब या तुम इंसाफ कर लोगे, मगर नहीं, लेकिन चलो अगर कर लिया, अल्लाह तो क्वेरी करके कहना कि अगर इंसाफ कर सको तो फिर 4 शादियां भी कर सकते हो, लेकिन तुम कर नहीं सकते। ये भी अल्लाह कहना है कि ਤੁਹਾਡੇ सॉफ्टवेयर है नहीं वैसे कि ਤੁਸੀਂ 2 बीवियां या 4 बीवियां से इंसाफ कर जाओगे पूरा का पूरा, कितना तो रह जाओगे। लेकिन चलो मजबूरियां ने, हालात दियां या जो भी ने, ते फिर ठीक है, लेकिन कोशिश करो कि तुम जुल्म ना, जितना भी करीब करीब इंसाफ कर सको, कभी एहसान कर दो, कभी इंसाफ कर दो, इस तरह गुजारा है। ज्यादती हो जाए तो फिर उन्हें कंपनसेट करो, ज्यादा एहसान कर इंज करके ते कोई नहीं, अल्लाह ਤੁਹਾਨੂੰ ਹਿੰਮਤ ਮਰਦਾ ਮਿਲਦੇ ਖੁਦਾ। जी जी ਤੁਹਾਡੇ ਚਿਹਰੇ ਤੇ ਮੈਨੂੰ ਥੋੜੀ ਮਤਲਬ ਸੇਰਾ ਸੇਰਾ ਲੱਗ ਰਿਹਾ। चेहरा ਸੇਰਾ ਸੇਰਾ ਤੇ ਸੇਰੇ ਵਾਲਿਆ अच्छा ਤੇ ਮੇਰਾ ਵੀਰ ਘੋੜੀ ਚੜਿਆ। ਸਿਆਲਕੋਟ ਵਾਲੇ ਪਾਸੇ ਤੇ ਬਹੁਤ ਹੈ। ਹਾਂਜੀ ਬਾਜੇ नहीं बजाते, ਵੱਡਾ ਜਿਹਾ ਕਿ ਬਾਬਾ ਹੁੰਦਾ है। पता नहीं आप लोगों ने देखा, वो बड़ा वाजा देखा किसी, पता नहीं किसी ने देखा कि नहीं, लेकिन हमारे गांव में या कुछ पहले जब देखे, अब तो शादियों में वो है ही नहीं है। अब तो डीजे एक बैठा होता है, ਉਹਦੀ ਇੰਜ ਤਰਲੇ ਕਰ ਰਹੇ ਹੁੰਦੇ ਨੇ ਕਿ ਇਮਾਮ ਮਸਜਿਦ ਨਾਲ ਵੀ ਉਸकी ਇੱਜ਼ਤ ਨਾਲ ਨਹੀਂ ਗੱਲ ਕਰਦੇ। ਜਿਵੇਂ ਭਾਈ ਸਾਹਿਬ ਉਹ ਚੇਂਜ ਕਰ ਦੇਣਾ, ਉਹ ਲਗਾ ਦੇਣਾ, ਉਹ ਨਹੀਂ ਅਭੀ ਨਹੀਂ, ਇਹ ਨਹੀਂ। ਸਾਡੇ ਦੌਰ ਚ ਇੱਕ ਹੁੰਦਾ ਸੀ ਬੰਦਾ ਨਫੀਰੀ ਵਾਲਾ, ਉਹਨੂੰ ਫਰਮਾਇਸ਼ ਕਰਕੇ ਸੁਣੀਦਾ ਹੁੰਦਾ ਸੀ, ਜਾਤਾ ਹੈ ਉਹ ਵਾਜਾ। ਲੇਕਿਨ ਇੱਕ ਆਦਮੀ ਹੁੰਦਾ ਸੀ ਇਕੱਲਾ, ਉਹ ਪਤਾ ਨਹੀਂ ਸਮਝ ਨਹੀਂ ਆਉਂਦੀ ਉਹਨੇ ਵਾਜਾ ਚੁੱਕਿਆ ਕਿਵੇਂ, ਬਹੁਤ ਬੜਾ ਵਾਜਾ ਸਾ ਹੁੰਦਾ था, याद है? पता नहीं किस किस ने, ਤੁਹਾਡੇ ਜੀ ਕਿਸੇ ਨੇ ਪੈਸੇ ਚੁੱਕੇ ਵੀ ਨੇ ਕਿ ਨਹੀਂ, ਜਾਂ ਲੁਟਾਏ ਨੇ ਕਿ ਨਹੀਂ। ਉਹਦਾ ਇੱਕੋ ਹੀ ਕੰਮ ਹੁੰਦਾ ਸੀ, ਕਦੀ ਕਦਾਰ ਵਿੱਚ ਜੇ ਬੈਂਡ ਵਾਲੇ ਸੋ ਜਾਣ ਜਾਂ ਲਾੜਾ ਸੌਣ ਲੱਗ ਪਏ ਜਾਂ ਆਗੂ ਕੋਈ तो उन्हें एकदम ਵਿੱਚ ਥੋੜੀ ਜਿਹੀ ਕਰਨ ਕਹਿੰਦਾ ਪਾਪਾ ਪਾਪਾ ਪਾਪਾ, एकदम सारे जागे, बहुत बड़ा बाजा होता। लेकिन बाकी सारे टूटक टूटियां दे भेज मालो वो ही हो रहा। क्यों भाईजान, अल्लाह खैर करेगा इंशाल्लाह डॉक्टर साहब ये क्या हो जाएगी खैर। अल्लाह खैर करेगा इंशाल्लाह, अल्लाह खैर करे। तो पर फिर मैनू आके ना कहीं कि डॉक्टर साहब ब्याह ते हो गया है, चंगी भी बड़ी है, बहुत ही सोहनी ना ले, बंदा हुंजी रात सारी जागदा रहंदा है, उठ के चेक करदा रहंदा है कि अमानुल्लाह अल्लाह जन्नत नसीब करे। पैना सी बीवी और गाड़ी हमेशा अपनी सीयत के मुताबिक रखनी चाहिए। जिंज दा बंदा आपे उन्नी की बुढ़ी होवे, और कहंदा जी बहुत सोहनी बुढ़ी होवे कोल खलोती अपनी नहीं लगदी, गड्डी बहुत महंगी ले लो तां भी लोग समझदे ड्राइवर है। बड़ी सोच थी प्रैक्टिकल उसकी, अल्लाह बड़ा नेक आदमी, अल्लाह खैर करेगा इंशाल्लाह, परेशान ना हो। ठीक ना तो मेरे में शैतान ज्यादा आ गया। अच्छा आबिद जाहिद